ਸ੍ਰੀ ਅਕਾਲ। ਹਾਂਜੀ ਸੁਖਨੈਬ ਜੀ, ਆਪ ਜੀ ਦਾ ਵੀ ਤੇ ਚੰਨ ਪਰਦੇਸੀ ਰੇਡੀਓ ਨਾਲ ਜੁੜਨ ਵਾਲੇ ਸਾਰੇ ਭੈਣ ਭਰਾਵਾਂ ਦਾ ਜੀ ਤਹਿ ਦਿਲੋਂ ਧੰਨਵਾਦ, ਸਤਿ ਸ੍ਰੀ ਅਕਾਲ। ਬਹੁਤ ਮਿਹਰਬਾਨੀ ਜੀ, ਜੁੜਨ ਦੇ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਸਵਾਲ ਆ ਗਿਆ ਜੀ ਸਾਡੇ ਕੋਲ ਇਹ ਕਿ ਜਿਹੜਾ ਚੂਰਨ ਤੁਸੀਂ ਦੱਸਿਆ ਸੀ ਉਹ ਖਾ ਤਾਂ ਰਹੇ ਆ ਸਾਡੇ ਕੋਲ ਸੱਜਣ, ਉਹ ਕਹਿੰਦੇ ਜਲਣ ਬਹੁਤ ਹੁੰਦੀ ਹੈ, ਜਲਣ ਨਾ ਹੋਵੇ ਕੀ ਕੀਤਾ ਜਾ ਸਕਦਾ? ਜੀ ਉਹ ਇਸ ਤਰ੍ਹਾਂ ਜੀ ਵੀ ਚੂਰਨ ਦੀ ਮਾਤਰਾ ਉਹਨਾਂ ਦੇ ਇਮਿਊਨ ਸਿਸਟਮ ਤੋਂ ਜ਼ਿਆਦਾ ਹੈ, ਉਹਨਾਂ ਦੀ ਬੋਡੀ ਤੋਂ ਜ਼ਿਆਦਾ ਹੈ, ਉਹਨੂੰ ਘਟਾ ਦੇਣ ਤੇ ਪਾਣੀ ਜ਼ਿਆਦਾ ਪੀਣ ਤੇ ਫਿਰ ਜਲਣ ਜਿਹੜੀ ਉਹ ਨਹੀਂ ਹੋਏਗੀ। ਸੋ ਇਹਦਾ ਇਹ ਮੇਨ ਕਿ ਜਾਂ ਵਿੱਚ ਤੁਸੀਂ ਜਿਹਨੂੰ ਫਰਜ਼ ਕਰੋ ਸ਼ੂਗਰ ਦਾ ਕੋਈ ਉਹਜਾ ਨਾ ਹੋਵੇ ਤੇ ਉਹ ਵਿੱਚ ਗਾਜਰ ਦਾ ਜੂਸ ਵੀ ਲੈ ਸਕਦੇ ਨੇ, ਜਾਂ ਜਿਵੇਂ ਹੁਣ ਠੰਡ ਦਾ ਸੀਜ਼ਨ ਭਾਵੇਂ ਆਊਟ ਹੋ ਚੁੱਕਿਆ, ਤੁਹਾਡੇ ਇੰਡੀਆ ਚ ਮੌਸਮੀ ਆਮ ਹੁੰਦੀ ਹੈ, ਮੌਸਮੀ ਦਾ ਜੂਸ ਲੈਣ ਤਾਂ ਵੀ ਉਹ ਜਲਣ ਨੂੰ ਜਿਹੜਾ ਹੈ ਕੰਟਰੋਲ ਕੀਤਾ ਜਾ ਸਕਦਾ। ਪਰ ਮੇਨ ਉਹਦਾ ਰੀਜ਼ਨ ਇਹ ਹੈ ਸੁਖਨੈਬ ਜੀ ਵੀ ਥੋੜਾ ਜਿਹਾ ਉਹ ਮਾਤਰਾ ਤੋਂ ਜ਼ਿਆਦਾ ਲੈਂਦੇ ਨੇ, ਉਹਨੂੰ ਉਹ ਇਹ ਜੇ ਮੈਡੀਸਨ ਹੀ ਲੈਣ, ਨਾ ਕਿ ਉਹਨੂੰ ਚੂਰਨ ਵੇਖ ਕੇ ਤੇ ਜ਼ਿਆਦਾ ਲੈ ਲੈਣ, ਫਿਰ ਉਹ ਜਲਣ ਕਰੇਗਾ ਕਿਉਂਕਿ ਉਹਦੀ ਤਸੀਰ ਗਰਮ ਹੈ। ਜੀ ਬਿਲਕੁਲ, ਇਹ ਵੀ ਕਾਫੀ ਖਿਆਲ ਰੱਖਣ ਦੀ ਜ਼ਰੂਰਤ ਹੈ ਜੀ ਕਿ ਜੇ ਤੁਸੀਂ ਚੂਰਨ ਸੱਜਣ ਲੈ ਰਹੇ ਹੋ ਤੇ ਥੋੜਾ ਘੱਟ ਕਰ ਲਓ ਉਹਨੂੰ ਫਿਰ। ਇਸੇ ਕਰਕੇ ਸੁਖਨੈਬ ਜੀ ਪਹਿਲਾਂ ਦੱਸਿਆ ਸੀ ਵੀ ਕਣਕ ਦੇ ਦਾਣੇ ਤੋਂ ਲੈ ਕੇ ਅੱਧੇ ਛੋਲਿਆਂ ਦੇ ਦਾਣੇ ਜਿੰਨਾ ਜਾਂ ਕਾਲੇ ਛੋਲਿਆਂ ਦੇ ਦਾਣੇ ਜਿੰਨਾ, ਜੇ ਤੁਹਾਡੀ ਹੋਰ ਬੋਡੀ ਮਜ਼ਬੂਤ ਆ ਤੇ ਚਿੱਟੇ ਛੋਲਿਆਂ ਦੇ ਦਾਣੇ ਜਿੰਨਾ ਜਾਂ ਇਸ ਤੋਂ ਵੀ ਜ਼ਿਆਦਾ ਪਾਵਰ ਆ, ਡਿਪੈਂਡ ਕਰਦਾ ਕਿ ਤੁਹਾਡੀ ਬੋਡੀ ਚ ਐਨਰਜੀ ਕਿੰਨੀ ਹੈ, ਮੋਟੇ ਤਾਜ਼ੇ ਹੋ ਪਤਲੇ ਹੋ, ਕਿਉਂਕਿ ਹਰੇਕ ਚੀਜ਼ ਤੁਹਾਡੀ ਸਿਹਤ ਨਾਲ ਹੀ ਚੱਲਣੀ ਹੈ, ਤੁਸੀਂ ਆਪਦੀ ਸਿਹਤ ਨੂੰ ਵੇਖ ਕੇ ਲਵੋ, ਨਾ ਕਿ ਜੇ ਮੈਂ ਦੱਸ ਦਿੱਤਾ ਤੇ ਤੁਸੀਂ ਓਨਾ ਹੀ ਨਾ ਯੂਜ ਕਰੋ, ਆਪਦੀ ਸਿਹਤ ਨੂੰ ਵੇਖ ਕੇ ਘੱਟ ਵੱਧ ਕਰ ਲਓ। ਤੇ ਦੂਸਰਾ ਜੀ ਜਿਵੇਂ ਹੁਣ ਤੁਸੀਂ ਛੱਪੜਾਂ ਦੀ ਗੱਲ ਕਰਦੇ ਹੋ, ਮੈਂ ਅੱਜ ਤੋਂ 50 ਜਾਂ 55 ਜਾਂ 60 ਸਾਲ ਪਹਿਲਾਂ ਦੀ ਤੁਹਾਨੂੰ ਦੱਸਣ ਲੱਗਾ, ਆਪਣੇ ਪਿੰਡਾਂ ਦੇ ਵਿੱਚ ਤਕਰੀਬਨ ਖਾਸ ਕਰਕੇ ਜਿਵੇਂ ਮਲੋਟ ਅਬੋਰ ਆ ਬਠਿੰਡਾ ਸਰਕਲ ਵੱਡੇ ਵੱਡੇ ਛੱਪੜ ਹੁੰਦੇ ਜਿਹੜੇ 4-4, 5-5 ਕੀਲਿਆਂ ਵਿੱਚ ਹੁੰਦੇ ਸੀ, ਜਿਹੜੇ ਅੱਜ ਕਵਰ ਉਹਨਾਂ ਦੇ ਵਿੱਚ ਕਈ ਹੋਰ ਪਾਣੀ ਤੋਂ ਬਿਨਾਂ ਹੋਰ ਵੀ ਕਈ ਕਾਰਨ ਸਨ। ਪਾਣੀ ਤਾਂ ਅਸੀਂ ਨਹਿਰਾਂ ਜਿਹੜਾ ਆਪਣੇ ਕੋਲੋਂ ਹਫ਼ਤੇਵਾਰੀ ਹੁੰਦਾ ਸੀ ਪਿੰਡਾਂ ਦੀ ਜਾਂ ਘਰਾਂ ਸੇਤੀ ਕਟੌਤੀ ਲਾ ਕੇ 5-5, 4-4 ਮਿੰਟ ਘੰਟਾ ਜਾਂ 2 ਘੰਟੇ ਛੱਪੜ ਲਈ ਪਾਣੀ ਰੱਖਿਆ ਹੁੰਦਾ, ਇਹਦੇ ਵਿੱਚ ਫੈਜਲ ਉਹਦੇ ਵਿੱਚ ਅਨਾਰ ਦਾ ਪਾਣੀ ਪਾਉਂਦੇ ਸਨ, ਉਹਦੇ ਉਹਨਾਂ ਦੇ ਕੰਢਿਆਂ ਦੇ ਉੱਤੇ ਉਹਨਾਂ ਦੇ ਸਾਈਡਾਂ ਦੇ ਉੱਤੇ ਸਾਡੇ ਕੋਲ ਬੋਰ ਦੇ ਜਾਂ ਪਿੱਪਲ ਦੇ ਰੁੱਖ ਵੀ ਹੁੰਦੇ ਸੀ, ਜਿਨ੍ਹਾਂ ਥੱਲੇ ਬਹਿ ਕੇ ਸਾਡੇ ਵੱਡੇ ਲਾ ਲਓ ਜਾਂ ਉਸ ਸਮੇਂ ਦੇ ਅਸੀਂ ਵੀ ਲਾ ਲਓ ਬਹਿ ਕੇ ਮੰਜੇ ਲੈ ਜਾਣੇ, ਤਾਸ਼ਾਂ ਖੇਡਣੀਆਂ, ਉੱਤੇ ਤੁਹਾਡੇ ਹਰੀਆ ਲਾਉਣੇ, ਤੁਹਾਡੇ ਕਬੂਤਰ ਆਉਣੇ, ਦੂਜੀਆਂ ਜਿਹੜੀਆਂ ਗਟਾਰਾਂ ਨੇ ਘੁੱਗੀਆਂ ਨੇ ਉਹਨਾਂ ਦੇ ਵਿੱਚ ਆਲਣੇ ਪਾਉਣੇ ਰਹਿਣਾ, ਉਹ ਵੀ ਸਾਡੇ ਇੱਕ ਜਿਹੜਾ ਵਾਤਾਵਰਨ ਹੈ ਉਹਨੂੰ ਕਲੀਅਰ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਸੋ ਪਾਣੀ ਨੂੰ ਸਾਫ਼ ਰੱਖਣ ਦਾ, ਪਾਣੀ ਦੇ ਲੈਵਲ ਨੂੰ ਉੱਚਾ ਚੁੱਕਣ ਦਾ ਇੱਕ ਬਹੁਤ ਵੱਡਾ ਯੋਗਦਾਨ ਸੀ। ਹੁਣ ਵੇਖ ਲਓ ਜੇ ਸਾਡੇ ਪਸ਼ੂ ਨੇ ਤਾਂ ਵੀ ਨੀ ਅਸੀਂ ਬਾਹਰ ਛੱਡਦੇ, ਬੜਾ ਜ਼ੋਰੇ ਛੱਪੜਾਂ ਚੋਂ ਨਿਕ ਕੇ ਆਉਂਦਾ ਤੇ ਘਰ ਵੀ ਨਲਕੇ ਲਾਉਣੇ, ਅਸੀਂ ਧਰਤੀ ਚੋਂ ਕੱਢ ਕੇ ਉਸ ਪਾਣੀ ਨੂੰ ਲਾ ਲਓ ਵੀ ਚਲੋ ਵਰਤਣ ਜੋਗਾ ਵੀ ਇਹ, ਪਰ ਵੇਸਟ ਵੀ ਨਾਲ ਕਰ ਰਹੇ ਹਾਂ ਜਿਹਦੇ ਨਾਲ ਸਾਡਾ ਪਾਣੀ ਜਿਹੜਾ ਦਿਨ ਬ ਦਿਨ ਡੂੰਘਾ ਜਾ ਰਿਹਾ। ਕਿਸੇ ਨੇ ਇੰਨੀ ਉਦੋਂ ਡੰਗਿਆਈ ਦੇ ਵਿੱਚ ਬਿਲਕੁਲ ਵੀ ਜਿਵੇਂ ਹੁਣ ਰੇਡੀਓ ਜਾਂ ਟੀਵੀਆਂ ਦਿੰਦੀ ਹੈ, ਇੰਨੇ ਸਾਧਨ ਹੀ ਨਹੀਂ ਸੀ ਹੁੰਦੇ, ਨਾ ਇੰਨਾ ਲੋਕਾਂ ਚ ਉਦਮ ਹੁੰਦਾ ਸੀ, ਨਾ ਇੰਨੀ ਅਵੇਅਰਨੈਸ ਹੁੰਦੀ ਸੀ, ਪਰ ਉਨੀ ਹੁਣ ਅਵੇਅਰਨੈਸ ਆਉਣ ਦੇ ਬਾਵਜੂਦ ਵੀ ਅਸੀਂ ਉਹ ਕੇਅਰ ਨਹੀਂ ਕਰਦੇ। ਓਡੇ ਓਡੇ ਵੱਡੇ ਛੱਪੜਾਂ ਦੇ ਵਿੱਚ ਸੁਖਨੈਬ ਜੀ ਜਿਹੜੀਆਂ ਮਰਗਾਬੀਆਂ ਜਾਂ ਜਿਹਨੂੰ ਅਸੀਂ ਬਾਹਰ ਦੇ ਪੰਛੀ ਜਾਣੇ ਆ ਉਹ ਵੀ ਬੜੇ ਆਉਂਦੇ ਹੁੰਦੇ ਸੀ, ਪਰ ਉਦੋਂ ਕੋਈ ਨਾ ਪਾਬੰਦੀ ਕਰਕੇ ਪਿੰਡ ਚ ਬੰਦੂਕਾਂ ਜਾਂ ਘੱਟ ਹੀ ਹੋਣੀਆਂ, ਪਰ ਜੇ ਹੋਣੀਆਂ ਕਿਸੇ ਨੇ ਉੱਧਰ ਬਹਿ ਕੇ ਠਾ ਠਾ ਕਰੀ ਜਾਣਾ, ਉਹਨਾਂ ਵਿਚਾਰਿਆਂ ਨੂੰ ਮਾਰਨਾ ਜਾਂ ਕਰਦਿਆਂ ਭਜਾ ਜਾਣਾ, ਅਸੀਂ ਵੇਖਿਆ ਹੀ ਨੀ ਕਿ ਸਾਡੇ ਵਾਤਾਵਰਨ ਦਾ ਤੇ ਸਾਡੀ ਜ਼ਿੰਦਗੀ ਦਾ ਇੱਕ ਇਹ ਵੀ ਹਿੱਸਾ ਨੇ ਜਿਹੜੇ ਪੰਛੀ ਨੇ, ਸਹਿ ਆਏ ਜਾਂ ਮੋਰ ਏ ਜਾਂ ਹੋਰ ਘੁੱਗੀਆਂ ਨੇ, ਖਰਗੋਸ਼ ਆ, ਇੰਨੀਆਂ ਚਿੜੀਆਂ ਨੇ, ਭਾਈ ਇਹ ਵੀ ਵਾਤਾਵਰਨ ਨੂੰ ਸਾਫ਼ ਕਰਦੀਆਂ ਨੇ। ਜਿਵੇਂ ਉੱਤੇ ਤੁਸੀਂ ਵੇਖੋ ਧੂੰਆਂ ਉੱਡਦਾ, ਅਗਰ ਜੇ ਇੱਕ ਧੂੰਏ ਦੇ ਵਿੱਚ ਜਿਹੜੀਆਂ ਇੱਲਾਂ ਜਾਂ ਗਿਰਜਾਂ ਨੇ ਉੱਤੇ ਗੇੜੇ ਕੱਢਦੀਆਂ ਹੋਣ, ਇਸ ਤਰ੍ਹਾਂ ਚੱਕਰ ਵਾਈ ਵੇਖੋ ਘੁੰਮਦੀਆਂ ਨੇ, ਉਹ ਤੁਹਾਡੀ ਉਸ ਗੰਦੀ ਪ੍ਰਦੂਸ਼ਣ ਹਵਾ ਨੂੰ ਹੋਰ ਉੱਤੇ ਚੁੱਕ ਦਿੰਦੀਆਂ ਨੇ, ਤੁਹਾਨੂੰ ਵਾਤਾਵਰਨ ਦੇ ਵਿੱਚ ਇੰਨਾ ਧੂੰਆਂ ਜਿਹੜਾ ਥੱਲੇ ਨਹੀਂ ਗਾ ਸਤਾਉਂਦਾ। ਪਰ ਅਸੀਂ ਤੇ ਵੇਖੋ ਟੀਕੇ ਲਾ ਲਾ ਕੇ ਮੱਝਾਂ ਨੂੰ, ਤੇ ਅਸੀਂ ਉਹਨਾਂ ਦੇ ਦੁੱਧ ਲੈਣ ਮਾਰਿਆ ਵੀ ਸਾਡੀ ਮੱਝ ਜਦੋਂ ਅਸੀਂ ਜਾਣਾ ਉਖੜ ਜਾ, ਸਾਡੇ ਪੈਸੇ ਨੱਕ ਤੇ ਵੇਸਟ ਚਲੇ ਜਾਣਾ,
ਅਸੀਂ ਉਹਨੂੰ ਟੀਕਾ ਲਾ ਕੇ ਚੋਣ ਦੀ ਕੋਸ਼ਿਸ਼ ਕਰਨੇ ਆ। ਉਹ ਗਿਰਜਾ ਨੇ, ਉਹਨਾਂ ਇੱਲਾਂ ਨੇ, ਉਹ ਖਾਧਾ, ਉਹ ਆਂਡੇ ਦੇਣ ਤੋਂ ਹੀ ਅਸਮਰੱਥ ਹੋ ਗਈਆਂ। ਫਿਰ ਨੂੰ ਅਗਲੀ ਪੀੜੀ ਸੀ ਜਿਹੜੀ ਉਹ ਖਤਮ ਹੋ ਗਈ, ਨਵੀਂ ਜਨਰੇਸ਼ਨ ਹੋਈ ਕੋਈ ਨਾ, ਉਹ ਇੱਲਾਂ ਜਾਂ ਗਿਰਜਾ ਉਂਝ ਗਾਇਬ ਹੋ ਗਈਆਂ। ਤੋ ਉਦੋਂ ਸਾਡੇ ਕਿਸੇ ਵੀ ਇਹ ਜੇ ਨੇ ਇਹਨੂੰ ਡੰਗਿਆਈ ਚ ਨਹੀਂ ਲਿਆ ਵੀ ਅਸੀਂ ਕਿਉਂ ਇਹ ਆਪਦੇ ਆਉਣ ਵਾਲੀ ਜਿਹੜੀ ਪੀੜੀ ਏ ਉਹਦੀ ਉਮਰਾਂ ਦੇ ਵਿੱਚ ਅਸੀਂ ਆਪ ਕੁਹਾੜੀਆਂ ਮਾਰ ਰਹੇ, ਉਹਨਾਂ ਨੂੰ ਆਪ ਅਸੀਂ ਪਿਛਾ ਕਰ ਰਹੇ ਹਾਂ, ਆਪ ਅਸੀਂ ਇਹ ਗਲਤ ਚੀਜ਼ਾਂ ਕਰ ਰਹੇ ਹਾਂ। ਤਾਂ ਸੋ ਅੱਜ ਦੀ ਅਵੇਅਰਨੈਸ ਦੇ ਮੁਤਾਬਕ ਅਗਰ ਜੇ ਅਸੀਂ ਫਿਰ ਵੀ ਹੁਣ ਵੀ ਮੋੜ ਆਈਏ ਤੇ ਹੋ ਸਕਦਾ ਇੱਕ ਆ ਹੋਣ ਵਾਲੀ ਪੀੜੀ ਤਾਂ ਨਾ ਸੀ, ਇਦੋਂ ਅਗਲੀ ਪੀੜੀ ਨੂੰ ਅਸੀਂ ਸਹੀ ਤਰੀਕੇ ਨਾਲ ਸੁਧਾਰ ਸਕਾਂਗੇ। ਦੇਸੀ ਚੀਜ਼ਾਂ ਏ, ਉਹਨਾਂ ਫੂਡਾਂ ਤੇ ਆ ਜਾਓ, ਨਿੱਘਾ ਪਾਣੀ ਪੀਓ, ਫਰਿੱਜਾਂ ਤੋਂ ਥੋੜਾ ਜਿਹਾ ਦੂਰ ਰਹੋ, ਠੀਕ ਆ ਥੋੜੇ ਚਿਰ ਲਈ ਤੁਸੀਂ ਠੰਡੀ ਰੱਖ ਲਓ ਪਰ ਜ਼ਿਆਦਾ ਤੁਸੀਂ ਠੰਡਾ ਖਾਓਗੇ। ਤੇ ਖਾਸ ਕਰਕੇ ਜਿਵੇਂ 80% ਸਾਡੀ ਆਬਾਦੀ ਪਿੰਡਾਂ ਦੇ ਵਿੱਚ ਰਹਿੰਦੀ ਸੀ, ਸਾਨੂੰ ਤਾਂ ਠੰਡਾ ਕਿਸੇ ਕੀਮਤ ਤੇ ਵਾਰਾ ਨੀ ਖਾਂਦਾ, ਕਰਨਾ ਅਸੀਂ ਕੰਮ ਧੁੱਪ ਦੇ ਵਿੱਚ, ਆ ਅਸੀਂ ਏਸੀ ਜਾਂ ਫਰਿੱਜ ਦੇ ਵਿੱਚੋਂ ਠੰਡਾ ਪਾਣੀ ਪੀ ਲੈਣਾ ਤੇ ਸਾਡਾ ਇਮਿਊਨ ਸਿਸਟਮ, ਸਾਡੀ ਬੋਡੀ ਜਿਹੜੀ ਏ ਉਹ ਡਾਕਟਰਾਂ ਦੇ ਭੌਂਕੇ ਵੱਸ ਪੈਣੀ ਹੈ। ਸਾਨੂੰ ਹਾਈ ਬਲੱਡ ਪ੍ਰੈਸ਼ਰ ਲਾ ਲਓ, ਸ਼ੂਗਰ ਲਾ ਲਓ, ਕਿਉਂਕਿ ਸਾਡੇ ਜਦੋਂ ਇਮਿਊਨ ਸਿਸਟਮ ਨੇ ਉਹਨਾਂ ਘੁੰਮਣਾ ਹੀ ਨਹੀਂ, ਉਹਨਾਂ ਵਰਕ ਹੀ ਨਹੀਂ ਕਰਨਾ, ਅਸੀਂ ਕੰਮ ਹੀ ਸਾਡਾ ਛੁੱਟ ਗਿਆ ਤੇ ਸਾਨੂੰ ਰੋਗ ਹੀ ਘੇਰੇਗਾ। ਕਿਉਂਕਿ ਇੱਕ ਆਦਮੀ ਇਨਸਾਨ ਉੱਠਦਾ ਸੀ ਤੜਕੇ 4 ਵਜੇ ਉਹਨੇ ਹਲ ਜੋਣਾ, 10 ਜਾਂ 11 ਵਜੇ ਤੱਕ ਉਹਨੇ ਬਲਦਾਂ ਦੇ ਨਾਲ ਗੇੜਾ ਗੇੜਾ ਲਿਆ ਕੇ ਵੇਖ ਲਓ ਕਿੰਨੇ ਉਹ ਕਿਲੋਮੀਟਰ ਸੀ ਜਿਹੜਾ ਇੱਕ ਕਿੱਲੇ ਦੇ ਵਿੱਚ ਕਰ ਜਾਂਦਾ ਸੀ। ਫਿਰ ਉਹਨੇ ਆਣ ਕੇ 2 ਜਾਂ 4 ਭਰੇ ਪੱਠਿਆਂ ਦੇ ਵੀ ਵੱਢਣੇ ਨੇ, ਫਿਰ ਉਹਨੇ ਆਣ ਕੇ ਦੁਪਹਿਰੇ ਰੋਟੀ ਖਾ ਕੇ ਘਰ ਆਣ ਕੇ ਉਹਨਾਂ ਨੂੰ ਹੱਥਾਂ ਨਾਲ ਕੁਤਰਨਾ, 3 ਜਾਂ 4 ਬਾਦਸ਼ਾਹ ਸਿੰਘ ਸੀ, ਫਿਰ ਉਹਨੇ ਕਸੌਲੀ ਲੈ ਕੇ ਗੋਡੀ ਵੀ ਕਰਨੀ ਹੈ। ਇਹ ਤੋਂ ਬਾਅਦ ਵੀ ਸਾਡਾ ਜਿਹੜਾ ਹਾਰਡ ਵਰਕ ਛੁੱਟ ਗਿਆ, ਅਸੀਂ ਸੁਖਾਲੇ ਹੋ ਗਏ, ਉਸ ਸੌਖੇਪਨ ਨੇ ਸਾਡੇ ਸਰੀਰਕ ਰੋਗ ਜਿਹੜੇ ਸੀ ਉਹ ਵਧਾ ਦਿੱਤੇ। ਸੋ ਇਹ ਨੀ ਮੈਂ ਹੁਣ ਜ਼ਰੂਰ ਤੁਸੀਂ ਜਾ ਕੇ ਟੋਏ ਪੁੱਟਣ ਲੱਗ ਪਓ, ਪਰ ਇੰਨਾ ਕੁ ਵਰਕ ਜ਼ਰੂਰ ਕਰੋ ਜਿਹੜਾ ਤੁਹਾਡਾ ਖਾਧਾ ਪੀਤਾ ਹੈ, ਜਾਂ ਤਾਂ ਤੁਰ ਕੇ ਹਜ਼ਮ ਕਰ ਲਓ ਤੇ ਜਾਂ ਥੋੜੀ ਬਹੁਤੀ ਇਹ ਜੀ ਕੋਈ ਐਕਸਰਸਾਈਜ਼ ਕਰੋ ਜਿਹਦੇ ਨਾਲ ਤੁਹਾਡਾ ਜਿਹੜਾ ਪਾਚਨ ਸ਼ਕਤੀ ਏ ਉਹ ਸਟਰੋਂਗ ਰਹੇ, ਤੁਹਾਨੂੰ ਖੱਟੇ ਡਕਾਰ ਨਾ ਆਉਣ, ਵਿਹਲਿਆਂ ਬੈਠਿਆਂ ਦਾ ਢਿੱਡ ਨਾ ਵਧੇ, ਤੁਹਾਡੇ ਅੰਦਰ ਉਹ ਜੀ ਗੈਸ ਨਾ ਬਣੇ, ਤੁਸੀਂ ਆਪਦੇ ਸਿਰ ਨੂੰ, ਲੱਤਾਂ ਨੂੰ, ਬਾਹਾਂ ਨੂੰ ਕਿਸੇ ਤਰੀਕੇ ਘੁਮਾਓ, ਘੱਟ ਠੰਡੇ ਦੇ ਵਿੱਚ ਰਹੋ ਜਿਹਦੇ ਨਾਲ ਸਰਵਾਈਕਲ ਤੇ ਥਾਈਰੋਇਡ ਬਚੋਗੇ। ਤੇ ਇਸ ਤਰ੍ਹਾਂ ਵੀ ਕਈ ਰੋਗ ਨੇ ਜਿਹੜੇ ਨੈਚੁਰਲ ਤਰੀਕੇ ਨਾਲ ਹੀ ਤੁਸੀਂ ਉਹਨਾਂ ਨੂੰ ਠੀਕ ਕਰ ਸਕੋਗੇ। ਦੇਖੋ ਹਾਈ ਬਲੱਡ ਪ੍ਰੈਸ਼ਰ ਲਈ ਤੁਸੀਂ ਜੇ ਸਿੱਧੇ ਖਲੋ ਕੇ ਤੁਹਾਨੂੰ 2 ਜਾਂ 3 ਵਾਰ ਮੋਢਿਆਂ ਵਾਲੇ ਸਾਈਡ ਨੂੰ, 2-3 ਵਾਰ ਅਗਲੇ ਸਾਈਡ ਨੂੰ ਉਹਨੂੰ ਘੁਮਾਉਂਦੇ ਹੋ, ਜ਼ੋਰ ਦੀ ਲੈ ਕੇ ਸਾਹ 1 ਵਾਰ ਤੇ ਆਪਦੀ ਬੋਡੀ ਦੇ ਵਿੱਚ ਛੱਡਦੇ ਹੋ, ਕਦੀ ਵੇਖੋ ਜੇ ਤੁਹਾਡਾ 160 ਤੇ ਉਸੇ ਵੇਲੇ 110 ਤੇ ਆ ਜਾਏਗਾ। ਕਾਰਨ ਕੀ ਬਣਿਆ ਕਿ ਤੁਸੀਂ ਆਪਦੀ ਬੋਡੀ ਨੂੰ ਵਰਮ ਅਪ ਕੀਤਾ, ਜਦੋਂ ਵਰਮ ਅਪ ਕਰੋਗੇ ਤੁਹਾਡਾ ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ ਉਹ ਨਾਲ ਦੀ ਨਾਲ ਜਿਹੜਾ ਹੈ ਖੂਨ ਦਾ ਦਬਾਅ ਹੈ ਉਹ ਲੈਵਲ ਦੇ ਵਿੱਚ ਆ ਜਾਏਗਾ। ਸੋ ਕਹਿਣ ਤੋਂ ਭਾਵੇਂ ਅਸੀਂ ਮਿਹਨਤ ਦਾ ਲਾਡਨਾ ਛੱਡੀਏ, ਜਿੰਨੀ ਕਰ ਸਕਦੇ ਹਾਂ ਓਨੀ ਕਰੀਏ ਤੇ ਠੀਕ ਆ। ਸੁੱਖ ਸਹੂਲਤਾਂ ਲਈ ਇਹ ਚੀਜ਼ਾਂ ਬਣੀਆਂ ਨੇ, ਉਹਨਾਂ ਕੁ ਸੁੱਖ ਜ਼ਰੂਰ ਮਾਣੋ, ਜ਼ਿਆਦਾ ਠੰਡਕ ਦੇ ਵਿੱਚ ਰਹਿਣ ਦੀ ਬਜਾਏ ਥੋੜਾ ਜਿਹਾ ਸਰੀਰ ਨੂੰ ਨਿੱਘਾ ਰੱਖਣਾ ਵੀ ਸਿੱਖ ਲਓ, ਕਿਉਂਕਿ ਉਦੋਂ ਵੇਖੋ ਇਹ ਪੱਖੇ ਝੱਲਣੇ ਤੇ ਤਾਂ ਵੀ ਤੱਤੀ ਹਵਾ ਆਉਂਦੀ ਸੀ, ਠੰਡਕ ਵਾਲਾ ਕੋਈ ਕੰਮ ਨਹੀਂ ਸੀ। ਜੇ ਅਸੀਂ ਫਰਿੱਜਾਂ ਨੇ ਸੀ, ਜੇ ਪਾਣੀ ਪੀਣਾ ਘੜਿਆਂ ਦੇ ਵਿੱਚੋਂ ਤਾਂ ਸਾਨੂੰ ਮਿਲ ਜਾਏ, ਪਰ ਜੇ 8-10 ਜੀ ਸੀ ਤੇ 1 ਜਾਂ 2 ਘੜੇ ਜਾਂ ਮੱਟ ਜਿਹੜੇ ਭਰ ਲੈਂਦੇ ਸਾਂ, ਉਹ ਸਾਨੂੰ ਇੰਨੀ ਠੰਡਕ ਨਹੀਂ ਸੀ ਦਿੰਦੇ। ਠੀਕ ਆ, ਕੁਛ ਲੈਵਲ ਤੱਕ ਹੱਦ ਤੱਕ ਉਹ ਠੰਡਾ ਆਉਂਦਾ ਸੀ, ਅਸੀਂ ਨਿੱਘਾ ਪਾਣੀ ਪੀਂਦੇ ਸਾਂ, ਵੇਖ ਲਓ ਕਿੰਨੇ ਰੋਗ ਜਿਹੜੇ ਸਾਨੂੰ ਇਹ ਉਹ ਬਿਲਕੁਲ ਨਹੀਂ ਸੀ ਲੱਗਦੇ। ਤੁਸੀਂ ਹੁਣ ਵੀ ਤਜਰਬਾ ਕਰੋ, ਗਰਮ ਵਾਟਰ ਰੱਖ ਕੇ ਪੀਣਾ ਸ਼ੁਰੂ ਕਰ ਦਿਓ, ਘੜਿਆਂ ਦਾ ਪਾਣੀ ਪੀਓ, ਸਵੇਰੇ ਉੱਠ ਕੇ ਨਿੱਘਾ ਪਾਣੀ ਪੀਓ, ਤੁਸੀਂ ਇਹਦੀਆਂ ਨਿੱਕੀਆਂ ਨਿੱਕੀਆਂ ਅਲਾਮਤਾਂ ਤੋਂ ਵੈਸੇ ਹੀ ਬਚ ਸਕਦੇ ਹੋ, ਤੁਹਾਨੂੰ ਕਿਸੇ ਮੈਡੀਸਨ ਦੀ ਲੋੜ ਨਹੀਂ ਪਏ। ਡਾਕਟਰਾਂ ਦਾ ਤਾਂ ਉਹ ਕਹਿੰਦੇ ਆ ਕਿ ਸਵੇਰੇ 4-5 ਘੰਟੇ ਕੱਚਾ ਰੇਸ਼ਾ ਡਿੱਗਦਾ, ਇਹਦਾ ਕੋਈ ਹੱਲ? ਜੀ ਜੀ, ਕੱਚਾ ਰੇਸ਼ਾ ਡਿੱਗਣਾ ਜੀ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਦਿਮਾਗ ਦੇ ਨਾਲ ਇੱਕ ਥੱਲਾ ਲਾਇਆ, ਜਿਵੇਂ ਭਰਾ ਦਾ ਥੱਲਾ ਹੁੰਦਾ, ਜਦੋਂ ਉਹ ਆਪਾਂ ਗੁੰਦਨੇ ਆਟਾ ਤੇ ਸਿੱਜੀ ਸਿੱਜੀ ਉਹ ਘਸ ਕੇ ਲੀਕ ਹੋ ਜਾਂਦਾ ਨਾ, ਤੇ ਉਹਦੇ ਵਿੱਚ ਉਹ ਤ੍ਰਿਪ ਤ੍ਰਿਪ ਪਾਣੀ ਚ ਹੁੰਦਾ। ਸੋ ਇਸ ਤਰ੍ਹਾਂ ਉਹਨੂੰ ਕੰਟਰੋਲ ਕਰਨ ਲਈ ਸਭ ਤੋਂ ਵਧੀਆ ਤੇ ਹੈ ਜੀ ਵੀ ਜਿਹੜਾ ਸੁੱਚੇ ਮੋਤੀ ਭਸਮ, ਸਵਰਨ ਬੰਗ ਭਸਮ, ਸ਼ਿੰਗਰਕ ਭਸਮ ਤੇ ਲੋਹ ਭਸਮ, ਅਗਰ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਣਕ ਦੇ ਦਾਣੇ ਜਿੰਨੀ, ਉਹ ਅਗਲੇ ਚੂਰਨ ਵਾਂਗੂ ਕਣਕ ਦੇ ਦਾਣੇ ਜਿੰਨੀ, ਜਾਂ ਵੱਧ ਤੋਂ ਵੱਧ ਅੱਧੇ ਛੋਲਿਆਂ ਦੇ ਦਾਣੇ ਜਿੰਨੀ ਸ਼ਹਿਦ ਚ ਜਾਂ ਮੱਖਣ ਚ ਜਾਂ ਮਲਾਈ ਚ ਖਾਓਗੇ
ਤੁਹਾਨੂੰ ਜਿਹੜਾ ਕੱਚਾ ਰੇਸ਼ਾ ਡਿੱਗਣਾ ਹੈ, ਦੋ ਚਾਰ ਮਹੀਨੇ ਲੱਗ ਜਰੂਰ ਜਾਣਗੇ ਲੇਕਿਨ ਉਹ ਹਟ ਜਾਏਗਾ। ਪਰ ਇੱਕ ਨਾ ਤਲੀਆਂ ਚੀਜ਼ਾਂ ਨਾਲ ਜਿਵੇਂ ਉਹਦੇ ਨਾਲ ਇਲਾਜ ਨਾਲ ਉਹ ਪਰਹੇਜ ਚੰਗਾ, ਤੁਸੀਂ ਉਹਨਾਂ ਨੂੰ ਅਵਾਇਡ ਕਰੋ। ਜ਼ਿਆਦੀਆਂ ਤਲੀ ਚੀਜ਼ ਜਿਵੇਂ ਪਕੌੜਾ ਹੈ, ਸਮੋਸਾ ਹੈ, ਜਾਂ ਘਰ ਦੇ ਵਿੱਚ ਚੌਲ ਆ, ਇਹ ਲੱਸੀ ਹੈ, ਦਹੀਂ ਹੈ, ਕੁਛ ਚਿਰ ਲਈ ਛੱਡ ਜਾਓ। ਜਦੋਂ ਵੇਖੋ ਤਿੰਨ ਕੁ ਮਹੀਨੇ ਜਾਂ ਚਾਰ ਮਹੀਨੇ ਜ਼ਰੂਰ ਲੱਗਣਗੇ, ਕਦੀ ਵੀ ਮੌਕੇ ਤੁਸੀਂ ਇਹ ਲਵੋ ਰੇਸ਼ਾ ਕੱਚਾ ਇਹ ਨਹੀਂ ਡਿੱਗਦਾ, ਨਾ ਕੱਚਾ ਨਾ ਪੱਕਾ ਨਾ ਤੁਹਾਡੀ, ਕਿਉਂਕਿ ਉਹ ਜੇ ਡਿੱਗੇਗਾ ਤੁਹਾਡੇ ਗਲ ਦੇ ਵਿੱਚ ਵੀ ਇਨਫੈਕਸ਼ਨ ਵਾਂਗੂ ਬਣ ਜਾਏਗੀ, ਜਿਹਨੂੰ ਪੌਂਕੇ ਲੰਮੇ ਸਮੇਂ ਤੇ। ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਮੈਂ ਤਾਂ ਉਹਨੂੰ ਇਹ ਸਹੀ ਰਸਤਾ ਪਾ ਰਿਹਾ ਜਿਹਨੂੰ ਗਲ ਦਾ ਕੈਂਸਰ ਹੁੰਦਾ, ਕਿਉਂਕਿ ਮੁਸ਼ਕੀ ਚੀਜ਼ ਜਦੋਂ ਆਪਣੀ ਬੌਡੀ ਦੇ ਵਿੱਚ ਡਿੱਗਦੀ ਏ ਜਾਂ ਰੁਕਦੀ, ਉਹਦੇ ਨਾਲ ਇਹ ਵੀ ਹੁੰਦਾ ਤੁਹਾਡੇ ਲੰਗ ਤੁਹਾਡੇ ਫੇਫੜਿਆਂ ਦੇ ਵਿੱਚ ਖਰਾਬੀ ਆ ਸਕਦੀ, ਤੁਹਾਨੂੰ ਸਾਹ ਦਾ ਰੋਗ ਜਿਹਨੂੰ ਅਸਥਮਾ ਕਹਿੰਦੇ ਆ ਉਹ ਬਣ ਸਕਦਾ। ਪਰ ਜੇ ਹੁਣ ਅਜੇ ਨਾਰਮਲ ਚ ਸਟਾਰਟਿੰਗ ਚ ਇੰਨਾ ਤੁਸੀਂ ਕਰ ਲਓ, ਤੁਸੀਂ ਬਿਲਕੁਲ ਜੋਗੇ, ਅਗਲਾ ਕੋਈ ਨੁਕਸ ਤੁਹਾਨੂੰ ਨਹੀਂ ਪਏਗਾ ਜੀ। ਤੇ ਮਾਤਾ ਦੇ ਜਿਹੜੇ ਦਾਣੇ ਜੇ ਹੋ ਜਾਂਦੇ ਜੀ, ਉਹਨਾਂ ਦਾ ਇਲਾਜ ਹੋ ਜਾਂਦਾ ਤੁਹਾਡੇ ਕੋਲ ਕੋਈ ਨੁਸਖਾ? ਮਾਤਾ ਨਿਕਲ ਆਉਂਦੀ ਹੈ ਜਿਹੜੀ, ਉਹਦਾ ਕੋਈ ਇਲਾਜ ਹੈ ਜੀ? ਬਿਲਕੁਲ ਜੀ, ਬਿਲਕੁਲ ਸੁਖਨੈਬ ਜੀ, ਵੇਖੋ ਜਿਹੜੀ ਮਾਤਾ ਨਿਕਲ ਕੇ ਜਿਹਨੂੰ ਪਹਿਲੋਂ ਸਮਾਲ ਫੋਕਸ ਜਾਂ ਚੀਚਕ ਦਾ ਆਪਾਂ ਨਾਂ ਦਿੰਦੇ ਸੀ, ਹੁਣ ਤਾਂ ਬੜੇ ਸੋਹਣੇ ਸੋਹਣੇ ਜਿਵੇਂ ਆਉਂਦੇ ਡਾਕਟਰਾਂ ਨੇ ਬਣਦੇ ਬਣਾਉਂਦੇ ਨਾਂ ਰੱਖੇ ਨੇ, ਤੇ ਆਮ ਨੂੰ ਤਾਂ ਉਹ ਵੀ ਨੀ ਪਤਾ ਲੱਗਦਾ ਵੀ ਇਹ ਕਹਿੰਦੇ ਕੀ ਹੈ। ਸੋ ਉਹ ਮਾਤਾ ਨਿਕਲਣੀ, ਕਈਆਂ ਨੇ ਤਾਂ ਜੰਡੀਆਂ ਪੂਜਣੀਆਂ, ਪਰ ਉਹ ਤਾਂ ਇੱਕ ਸਾਡਾ ਜਿਵੇਂ ਸੋਚ ਸੀ ਗਲਤ, ਕਦੀ ਜੰਡੀਆਂ ਪੂਜਣ ਨਾਲ ਮਾਤਾ ਨਹੀਂ ਹਟਦੀ। ਪਰ ਵੇਖੋ ਮਾਤਾ ਪਹਿਲੋਂ ਹਟਾਉਣ ਲਈ ਜੇ ਤੁਸੀਂ ਬਨਕਸ਼ਾ ਏ, ਜੂਫਾ ਏ, ਕਾਜਵਾਨ ਏ, ਮਲੱਠੀ ਏ, ਦਾਲਚੀਨੀ ਏ, ਵੱਡੀ ਇਲਾਚੀ ਏ, ਮਾਘਿਆ, ਲੌਂਗ ਆ, ਜੈਫਲ ਆ, ਤੇ ਗਲੋਵ ਏ, ਇਹ ਜਦੋਂ ਵੀ ਫਰਜ ਕਰੋ ਕਿਸੇ ਨੂੰ ਇਹਦੀ ਸ਼ਿਕਾਇਤ ਹੋ ਗਈ ਏ, ਮਾਤਾ ਦੇ ਦਾਣੇ ਨਿਕਲ ਆਉਣ, ਫਿਰ ਉਹ ਹੁੰਦਾ ਵੀ ਉਹ ਪੱਕ ਜਾਂਦੇ ਨੇ, ਪੱਕ ਕੇ ਉਹਨਾਂ ਦੇ ਉੱਤੇ ਸਕਿਨ ਦੇ ਉੱਤੇ ਉਹ ਜ਼ਖਮ ਵਾਂਗੂ ਬਣ ਜਾਂਦੇ ਨੇ, ਤੇ ਜਦੋਂ ਉਹ ਖਰੀਂਡ ਲੈਂਦਾ ਏ ਉਹ ਦਾਗ ਬਣ ਜਾਂਦੇ, ਜਿਹੜੇ ਆਉਂਦੇ ਨੇ ਵੀ ਮਾਤਾ ਦਾ ਦਾਗ ਨਹੀਂ ਲੈਂਦਾ, ਪਰ ਭਾਈ ਮਾਤਾ ਦਾ ਦਾਗ ਬਿਲਕੁਲ ਚਾਹੇ ਗੱਲਾਂ ਤੇ ਪੈ ਗਿਆ, ਚਾਹੇ ਤੁਹਾਡੇ ਬਾਹਾਂ ਤੇ ਜਾਂ ਕਿਤੇ ਵੀ, ਉਹ ਲੈ ਸਕਦਾ ਹੈ। ਉਹਦੇ ਨਾਲ ਇਹ ਵੀ ਪਹਿਲੀ ਗੱਲ ਤਾਂ ਤੁਸੀਂ ਪਪੀਤਾ ਜਦੋਂ ਖਾਸ ਕਰਕੇ ਇੱਧਰ ਮਹਾਰਾਸ਼ਟਰ ਬੰਨੇ ਨੂੰ ਆਪਾਂ ਜਾਣੇ ਆ, ਮਹਾਰਾਜ ਦੇ ਹਜ਼ੂਰ ਸਾਹਿਬ ਜੀ ਨੂੰ ਆਪਾਂ ਕਹਿੰਦੇ ਆ, ਉੱਥੇ ਮੱਥਾ ਟੇਕਣ ਜਾਈਦਾ, ਤੇ ਬਹੁਤ ਜ਼ਿਆਦਾ ਪਪੀਤਾ ਜਦੋਂ ਗਰਮੀ ਦਾ ਸੀਜ਼ਨ ਹੁੰਦਾ ਹੁੰਦਾ, ਕੁਛ ਕੁ ਦਿਨ ਜੇ ਜਾਓ ਨਾਲੇ ਦਰਸ਼ਨ ਕਰੋ ਨਾਲੇ ਰੱਜ ਕੇ ਪਪੀਤਾ ਖਾਓ, ਦੋ ਕੰਮ ਹੋਣਗੇ, ਇੱਕ ਤਾਂ ਕਬਜ਼ ਕਸ਼ਾ ਹੁੰਦਾ, ਇੱਕ ਪਪੀਤਾ ਜਿਹੜਾ ਸਕਿਨ ਦੇ ਉੱਤੇ ਬਣੇ ਦਾਗਾਂ ਨੂੰ ਮਟਾਉਂਦਾ, ਦੂਸਰਾ ਹੈ ਜੇ ਉਹਨੂੰ ਪੱਕੇ ਤੌਰ ਤੇ ਤੁਸੀਂ ਢਾਉਣਾ ਹੈ, ਤੇ ਜਿਹੜਾ ਆਪਣਾ ਤਿਲਾਂ ਦਾ ਤੇਲ ਹੈ ਜੀ, ਸੈਸਮੀਨ ਆਇਲ ਜਿਹਨੂੰ ਆਪਾਂ ਮਿੱਠਾ ਤੇਲ ਕਹਿੰਦੇ ਹਾਂ, ਉਹ ਲੈ ਲਓ, ਜਿਵੇਂ ਉਹ 250 ਗ੍ਰਾਮ ਹੋਵੇ, 50 ਗ੍ਰਾਮ ਸੱਜਰੇ ਸੱਜਰੇ ਨਿਕਲਦੇ ਬੀਜ ਪਪੀਤੇ ਦੇ ਜਿਵੇਂ ਗਿੱਲੇ ਗਿੱਲੇ ਹੁੰਦੇ ਨੇ, ਉਹ ਪਾਓ, ਸਲੋ ਅੱਗ ਤੇ ਉਹਨਾਂ ਨੂੰ ਗਰਮ ਕਰ ਲਓ, ਕਾੜ ਲਓ, ਜਦੋਂ ਅੱਧਾ ਪੌਣਾ ਘੰਟਾ ਟੱਪ ਜਾਏਗਾ, ਫਿਰ ਤੁਹਾਡੇ ਜਿਹੜੇ ਉਹ ਬੀਜ ਨੇ ਉਸ ਤੇਲ ਦੇ ਵਿੱਚ ਬਿਲਕੁਲ ਸੜ ਜਾਣਗੇ, ਕਾਲੇ ਹੋ ਜਾਣਗੇ, ਇਸਾ ਕਰੋ ਉਹਨੂੰ ਤੁਸੀਂ ਪੁੱਲ ਲਓ, ਜਦੋਂ ਪੁੜੋਗੇ ਤਾਂ ਉਹ ਤੇਲ ਜਿਹੜਾ ਤੁਸੀਂ ਲਾਓ ਤੁਹਾਡੀ ਮੂੰਹ ਤੇ ਗੱਲਾਂ ਤੇ, ਉਹ ਜਿਹੜੇ ਦਾਗ ਨੇ ਚੀਚਕ ਦੇ ਬਣੇ ਹੋਏ, ਮਾਤਾ ਦੇ ਦਾਗ ਜਿਹੜੇ ਬਣੇ ਹੋਏ ਨੇ ਤੁਹਾਡੇ, ਉਹ ਵੀ ਅੜ ਜਾਣਗੇ। ਨਹੀਂ ਤਾਂ ਜਿਵੇਂ ਆਉਂਦੇ ਨੇ ਕਈ ਤਾਂ ਸਰਜਰੀ ਕਰਾਉਂਦੇ ਨੇ, ਕੋਈ ਕੁਛ ਕਰਾਉਂਦੇ ਨੇ, ਭਾਈ ਇਹ ਤੁਹਾਡੀ ਕੁਦਰਤ ਵਾਲੇ ਨੇ ਸਰਜਰੀ ਕੀਤੀ ਏ, ਤੁਸੀਂ ਇਹ ਚੀਜ਼ ਨੂੰ ਵਰਤ ਲੋਗੇ, ਮੰਨ ਕੇ ਚਲੋ ਕਿ 2-4-6 ਮਹੀਨੇ ਤਾਂ ਲੱਗ ਸਕਦੇ ਨੇ, ਪਰ ਦਾਗ ਨਹੀਂ ਰਹਿ ਸਕਦਾ ਕਿਤੇ ਵੀ, ਤੁਹਾਨੂੰ ਸਾੜ ਦਾ ਦਾਗ ਪੈ ਗਿਆ, ਜਿਵੇਂ ਕੋਈ ਚਾਹ ਡੁੱਲ ਗਈ ਏ ਜਾਂ ਕੋਈ ਹੋਰ ਐਸੀ ਗਰਮ ਚੀਜ਼ ਬਣ ਗਈ ਏ, ਪਹਿਲੀ ਤਾਂ ਇਹ ਚੀਜ਼ ਕਰੋ ਕਿ ਤੁਸੀਂ ਰਾਈਟ ਰਹੋ, ਜਿਹਨੂੰ ਆਪਾਂ ਐਲੋਵੇਰਾ ਦਾ ਪਾਣੀ ਪੈਂਦਾ, ਕੁਆਰ ਗੰਦਲ ਦਾ, ਜਿਹੜੀ ਆਮ ਹੀ ਇੰਡੀਆ ਦੇ ਵਿੱਚ ਤਾਂ ਖਾਸ ਕਰਕੇ ਘਰਾਂ ਚ ਹੁੰਦੀ ਏ, ਸਾਡੇ ਤੇ ਆ ਵੀ ਬਹੁਤਾ ਜਦੋਂ ਸਨੋਹ ਦਾ ਟਾਈਮ ਹੁੰਦਾ ਹੈ ਉਦੋਂ ਇੱਥੇ ਇਹਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ, ਲੇਕਿਨ ਇੰਡੀਆ ਦੇ ਵਿੱਚ ਬਹੁਤਿਆਂ ਭਾਗਾਂ ਦੇ ਵਿੱਚ ਬਰਫ਼ ਜਿਹੜੀ ਉਹ ਨਹੀਂ ਪੈਂਦੀ, ਬਹੁਤ ਘੱਟ ਏਰੀਆ, ਖਾਸ ਕਰਕੇ ਪੰਜਾਬ ਲਾ ਲਓ, ਹਰਿਆਣਾ ਲਾ ਲਓ, ਇੱਥੇ ਤਾਂ ਕੁਆਰ ਗੰਦਲ ਕਈਆਂ ਨੇ ਬਹੁਤ ਲਾਈ ਹੋਈ ਏ, ਤੁਸੀਂ ਕੁਆਰ ਗੰਦਲ ਦਾ ਚਿੱਟਾ ਗੁੱਦਾ ਕੱਢ ਕੇ ਉਹਨੂੰ ਗ੍ਰਾਇੰਡ ਕਰਕੇ ਉਹਨੂੰ ਰੱਖ ਲੈਂਦੇ ਹੋ, ਤਾਂ ਉਹ ਜੇ ਰੱਬ ਨਾ ਕਰੇ ਘਰ ਦੇ ਵਿੱਚ ਕਿਸੇ ਬੱਚੇ ਨੇ ਹੱਥ ਸਾੜ ਲਿਆ, ਆਪ ਦਾ ਹੱਥ ਸੜ ਗਿਆ, ਕਿਸੇ ਹੱਥ ਤੇ ਦਾਗ ਪੈ ਗਿਆ, ਤੇ ਤੁਸੀਂ ਉਹ ਸਕਿਨ ਬਰਨਰ ਲਾਉਂਦੇ ਹੋ ਜਿਹਨੂੰ ਬਰਨੌਲ ਵੀ ਕਹਿੰਦੇ ਨੇ ਤੁਹਾਡੇ ਇੱਥੇ ਉੱਤੇ ਲਾਉਂਦੇ ਨੇ, ਪਰ ਜੇ ਤੁਸੀਂ ਐਲੋਵੇਰਾ ਦਾ ਜੂਸ ਰਾਈਟ ਨੋ ਲਾ ਦਿਓ, ਤੇ ਤੁਹਾਡੀ ਪਹਿਲੀ ਗੱਲ ਤਾਂ ਸਕਿਨ ਤੇ ਦਾਗ ਹੀ ਨਹੀਂ ਪੈਂਦਾ, ਇੰਨੀ ਤਾਂ ਉਹਦੇ ਵਿੱਚ ਵੀ ਐਲੋਵੇਰਾ ਜੂਏ ਤੁਹਾਡੇ ਦਾਗ ਹਟਾਉਣ ਦੀ ਪਾਵਰ ਰੱਖਦੀ ਏ, ਪਰ ਪਪੀਤੇ
ਪਪੀਤੇ ਦੇ ਬੀਜ ਜਿਸ ਤਰ੍ਹਾਂ ਮੈਂ ਦੱਸਿਆ ਜੀ, ਇਹ ਤਾਂ ਬਣਿਆ ਦਾਗ ਜਿਹੜਾ ਚੀਚਕਦਾ ਉਹ ਵੀ ਹਟ ਜਾਂਦਾ ਜੀ। ਇੱਕ ਸਰੋਤੇ ਨੇ ਜੀ ਸ਼ਾਇਦ ਇੰਗਲੈਂਡ ਤੋਂ ਆਏ, ਅਸੀਂ ਉਹਨਾਂ ਦੇ ਨਾਲ ਵੀ ਤਾਲਮੇਲ ਕਰੀਏ। ਹਾਂਜੀ ਸਵਾਗਤ। ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਤੋਂ ਪੁੱਛਿਆ, ਮੇਰੇ ਲੱਤਾਂ ਤੇ ਸਰਾਈਸ ਮਤਲਬ ਖਾਰਿਸ਼ ਬਹੁਤ ਹੁੰਦੀ ਹੈ, ਨਾਲੇ ਰੰਗ ਜਿਹਾ ਨਾ ਉਹ ਕਾਲਾ ਜਿਹਾ ਫਿਰ ਗਿਆ ਲੱਤਾਂ ਜੀ। ਕਿੰਨੀ ਕੁ ਦੇਰ ਤੋਂ ਹੈ? ਥੈਂਕ ਯੂ ਜੀ। ਇਹ ਮੈਨੂੰ 6 ਮਹੀਨੇ ਤੋਂ ਪ੍ਰੋਬਲਮ ਹੈ ਜੀ। ਸੁਣਿਓ ਫਿਰ ਜੀ। ਦੇਖੋ ਜੀ, ਪਹਿਲੋ ਗੱਲ ਤਾਂ ਵੀ ਜਿਹੜਾ 6 ਕੁ ਮਹੀਨੇ ਤੋਂ ਇਸ ਤਰ੍ਹਾਂ ਤੁਹਾਨੂੰ ਜਿਹਨੂੰ ਤੁਸੀਂ ਇਸ ਰਾਈਸ ਦੱਸਦੇ ਹੋ, ਇਹ ਖੂਨ ਦੀ ਖਰਾਬੀ ਨਾਲ ਵੀ ਹੋ ਸਕਦੇ ਨੇ। ਜਿਹੜੀ ਖੂਨ ਦੀ ਖਰਾਬੀ ਹੈ ਉਹ ਜਿਵੇਂ ਕਿਸੇ ਚੀਜ਼ ਤੋਂ ਆਪਾਂ ਨੂੰ ਐਲਰਜੀ ਹੈ ਤੇ ਤੁਹਾਡੀ ਇਹ ਸਕਿਨ ਦੇ ਉੱਤੇ ਵੀ ਆ ਜਾਂਦੀ ਹੈ, ਉਹ ਇੱਕ ਉਹਦਾ ਨਾ ਸਾਈਡ ਇਫੈਕਟ ਕੋਈ ਨੀ ਗਾ। ਇੱਕ ਫਾਰਮੂਲਾ ਤੇ ਕਰੋ, ਤੁਸੀਂ 10 ਕੁ ਡਰੋਪ ਜਿਹੜੇ ਕਲੌਂਜੀ ਦਾ ਤੇਲ ਜਿਹਨੂੰ ਆਪਾਂ ਬਲੈਕ ਸੀਡ ਆਇਲ ਲੈਣੇ ਆ, ਉਹ ਦੁੱਧ ਚ ਪਾ ਕੇ ਲਓ। ਜਿਹਦੇ ਨਾਲ ਤੁਹਾਨੂੰ 2 ਫਾਇਦੇ ਹੋਣਗੇ, ਇੱਕ ਤਾਂ ਹਾਈ ਬਲੱਡ ਪ੍ਰੈਸ਼ਰ ਤੋਂ ਵੀ ਬਚਦੇ ਹੋ ਤੇ ਇੱਕ ਸਕਿਨ ਦੇ ਉੱਤੇ ਜਿਹੜਾ ਇਸ ਤਰ੍ਹਾਂ ਇਹ ਦਾਗ ਪੈਂਦੇ ਨੇ ਇਹ ਵੀ ਬਚਦੇ ਹੋ। ਜੇ ਤੁਸੀਂ ਅੰਗਰੇਜ਼ੀ ਕੋਈ ਲਾ ਲਓ ਜਾਂ ਜਿਹਨੂੰ ਆਯੁਰਵੈਦਿਕ ਫਾਰਮੈਸੀ ਵਾਲਿਆਂ ਦੀ ਖਾਣੀ ਹੈ, ਤੇ ਫਿਰ ਗੰਧਕ ਰਸਾਇਣ ਦੀਆਂ ਗੋਲੀਆਂ ਤੁਸੀਂ ਇੱਕ ਗੋਲੀ ਸਵੇਰੇ ਇੱਕ ਸ਼ਾਮ ਉਹ ਖਾਓ ਤੇ ਤਾਂ ਵੀ ਲੱਤਾਂ ਸਾਫ਼ ਕਰ ਸਕਦੇ ਹੋ। ਤੇ ਜਾਂ ਤੁਸੀਂ ਜੀ ਜਿਹੜੇ ਆਪਣਾ ਦੇਸੀ ਫਾਰਮੂਲੇ ਤੇ ਬਿਲਕੁਲ ਰਹਿਣਾ ਤੇ ਫਿਰ ਦਹੀਂ ਲੈ ਲਓ ਇੱਕ ਕੌਲੀ ਕੁ, ਜਿਵੇਂ ਆਉਂਦੇ ਨੇ ਵੀ 100 ਕੁ ਗ੍ਰਾਮ ਲਾ ਲਓ, 100 ਗ੍ਰਾਮ ਹੀ ਤੁਸੀਂ ਵਿੱਚ ਐਲੋਵੇਰਾ ਦਾ ਰਸ ਪਾ ਲਓ, ਇੱਕ ਚਮਚਾ ਵਿੱਚ ਨਿੰਮ ਦਾ ਤੇਲ ਤੇ ਇੱਕ ਚਮਚਾ ਵਿੱਚ ਤਾਰੇ ਮੀਰੇ ਦਾ ਤੇਲ, 2 ਟਿੱਕੀਆਂ ਮਸ਼ਰੂਮ ਤੇਲ। ਬਾਰੇ ਥੋੜਾ ਜਿਹਾ ਦੱਸੋ ਜੀ, ਨਿੰਮ ਦਾ ਤੇਲ ਬਾਜ਼ਾਰ ਚੋਂ ਮਿਲਦਾ ਘੱਟ ਹੈ, ਬਣਾਇਆ ਵੀ ਜਾ ਸਕਦਾ ਘਰੇ? ਜੀ ਜੀ ਨਹੀਂ ਜੀ, ਵਾਧੂ ਮਿਲਦਾ ਨਿੰਮ ਦਾ ਤੇਲ ਤਾਂ ਇੱਥੇ ਵੀ ਮਾਰਕੀਟ ਦੇ ਵਿੱਚ ਆਪਣੇ ਕਿਸੇ ਵੀ ਇੰਡੀਅਨ ਸਟੋਰ ਤੋਂ ਆਪਾਂ ਜਾਂਦੇ ਹਾਂ, ਨਿੰਮ ਦਾ ਤੇਲ ਵਾਧੂ ਮਿਲਦਾ ਜੀ ਇੰਡੀਆ ਦਾ ਹੀ। ਨਾਲੇ ਕਿਆ ਇਹਨਾਂ ਨਿੰਮ ਨੂੰ ਅਮੈਰੀਕਾ ਵਾਲਿਆਂ ਨੇ ਤਾਂ ਪੇਟੈਂਟ ਕਰਾਇਆ, ਕੁਛ ਨਾ ਉਹਦਾ ਹੋਰ ਰੱਖਿਆ, ਪਰ ਆਪਣੇ ਨਿੰਮ ਜਿਹੜਾ ਜ਼ਿਆਦਾ ਰੁੱਖ ਹੈ ਆਪਣੇ ਇੰਡੀਆ ਦਾ ਹੋਣ ਕਰਕੇ ਇੰਡੀਆ ਚ ਬਹੁਤ ਤੇਲ ਹੈ ਜੀ ਨਿੰਮ ਦਾ, ਤਾਂ ਜਿਵੇਂ ਮਰਜ਼ੀ ਤੁਸੀਂ ਕਹਿ ਕੇ ਲੈ ਸਕਦੇ ਹੋ। ਹਾਂ, ਨਿੰਮ ਦੇ ਤੇਲ ਨੂੰ ਇਸ ਤਰ੍ਹਾਂ ਵੀ ਜਿਵੇਂ ਨਿੰਮ ਦਾ ਉਹ ਰਸ ਕੱਢਦੇ ਨੇ, ਫਿਰ ਉਹ ਜਿਵੇਂ ਔਲੇ ਦੇ ਵਿੱਚੋਂ ਰਸ ਕੱਢ ਕੇ ਉਹਨੂੰ ਤੇਲ ਦੇ ਵਿੱਚ ਕਨਵਰਟ ਕਰਦੇ ਨੇ, ਇਸ ਤਰ੍ਹਾਂ ਕਰ ਲੈਂਦੇ ਨੇ, ਪਰ ਉਹ ਇੱਕ ਵਿਧੀ ਹੈ, ਵਿਧੀ ਵਿਧਾਨ ਉਹਨਾਂ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਇਸ ਤਰੀਕੇ ਨੂੰ ਬਣਾ ਸਕਾਂਗਾ। ਤਾਂ ਤੁਸੀਂ ਦੁਕਾਨ ਦੇ ਉੱਤੇ ਲੈ ਲਓ, ਨਿੰਮ ਦਾ ਤੇਲ ਇੱਕ ਚਮਚਾ ਮਿਲ ਜਾਏਗਾ, ਤੇ ਤਾਰੇ ਮੀਰੇ ਦਾ ਤੇਲ ਤਾਂ ਚਲੋ ਤਾਰਾ ਮੀਰਾ ਤਾਂ ਆਮ ਹੀ ਖੁਸ਼ਕ ਧਰਤੀਆਂ ਦੇ ਵਿੱਚ ਇੰਡੀਆ ਦਾ ਹੀ ਪ੍ਰੋਡਕਟ ਆ, ਉਹ ਵੀ ਮਿਲ ਜਾਣਾ, ਤੇ 2 ਟਿੱਕੀਆਂ ਮੁਸ਼ਕ ਕਪੂਰ ਦੀਆਂ ਉਹ ਆਰਤੀ ਵਾਲਿਆਂ ਦਾ ਚੰਗਾ ਲੈ ਲਓ, ਉਹ ਕੁੱਟ ਕੇ ਤੁਸੀਂ ਕਿਸੇ ਨੂੰ ਵੀ ਇਸ ਤਰ੍ਹਾਂ ਸਕਿਨ ਬਰਨਣ ਨਾਲ ਰਿਲੇਟਡ ਆ ਜਾਂ ਚਮੜੀ ਦੇ, ਹਾਂ ਇੱਕ ਚੀਜ਼ ਆ ਜਿਹਨੂੰ ਆਪਾਂ ਇਹ ਕਹਿ ਦਿੰਦੇ ਹਾਂ ਕਿ ਇਹਨੂੰ ਚੰਬਲ ਹੋਈ ਹੈ, ਇੱਕ ਕੱਲੀ ਚੰਬਲ ਨੀ ਹੱਡਣੀ, ਹੋਰ ਕੋਈ ਵੀ ਜਿਹੜਾ ਸਕਿਨ ਦਾ ਰੋਗ ਹੈ ਤੁਹਾਡਾ ਉਹ ਇਸ ਤਰ੍ਹਾਂ ਲਾਓਗੇ ਤੇ ਹਟ ਜਾਏਗਾ ਜੀ। ਤੇ ਨਾਲ ਹੀ ਸਾਡੇ ਸਰੋਤੇ ਨੇ ਕਹਿੰਦੇ ਜੀ ਸਵੇਰੇ ਕਿੰਨਾ ਕੁ ਗਰਮ ਪਾਣੀ ਪੀਣਾ? ਸੁਖਨੇਬ ਜੀ, 2 ਗਲਾਸ, ਗਲਾਸ ਤੋਂ ਭਾਵ ਹੈ ਕਿ 1.5 ਕੁ ਪਾਈਏ ਦਾ ਗਲਾਸ ਹੁੰਦਾ, ਜੇ 3 ਪਾ ਜਾਂ ਕਿਲੋ ਤੁਸੀਂ ਪਾਣੀ ਪੀ ਲੈਂਦੇ ਹੋ, ਤੇ ਜਿਹਦੇ ਵੇਖੋ ਜਿਵੇਂ ਆਪਾਂ ਦੱਸਦੇ ਹਾਂ ਸਭ ਤੋਂ ਵੱਡਾ ਫਾਇਦਾ ਆ ਵੀ ਤੁਹਾਨੂੰ ਇਹ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਇੰਨਾ ਨਿੱਕਾ, ਭਾਵੇਂ ਨਾ ਵੀ ਬਹੁਤਾ ਜ਼ਿਆਦਾ, ਇਹ ਨੀ ਵੀ ਬਿਲਕੁਲ ਉਬਲਦੇ ਦੀਆਂ ਘੁੱਟਾਂ ਭਰੋ ਜਿਵੇਂ ਆਪਾਂ ਚਾਹ ਪੀਂਦੇ ਹਾਂ, ਪਰ ਖੂਹ ਨਵਾਏ ਤੋਂ ਵਰਮ ਵਾਟਰ ਤੋਂ ਨਿੱਕਾ ਹੀ ਹੋਵੇ। ਸਭ ਤੋਂ ਪਹਿਲਾ ਫਾਇਦਾ ਤਾਂ ਜੀ ਹਾਈ ਬਲੱਡ ਪ੍ਰੈਸ਼ਰ ਤੋਂ ਤੁਹਾਨੂੰ ਬਚਾਉਂਦਾ ਹੈ। ਨੰਬਰ 2 ਇਹ 10-15 ਮਿੰਟ ਖਲੋ ਜੋ, ਬਾਅਦ ਚ ਤੁਹਾਡਾ ਪੇਟ ਜਿਹੜਾ ਉਹ ਸਾਫ਼ ਹੋਣ ਲੱਗ ਪੈਂਦਾ। ਤੁਹਾਨੂੰ 2-4 ਦਿਨਾਂ ਦੇ ਵਿੱਚ ਇਹ ਆ ਵੀ ਤੁਹਾਡੀ ਜਿਹੜੀ ਬੋਡੀ ਦੀ ਪ੍ਰਕਿਰਿਆ ਹੈ ਉਹ ਪ੍ਰੋਪਰ ਸਾਫ਼ ਹੋਵੇ, ਤੁਹਾਨੂੰ ਜਿਵੇਂ 36 ਬਿਮਾਰੀਆਂ ਤੋਂ ਉਹ ਹੀ ਬਚਾ ਲੈਂਦਾ। ਤੇ ਤੀਸਰਾ ਸੁਣਿਆ ਜਿਹੜੀਆਂ ਨਾੜਾਂ ਦੇ ਵਿੱਚ ਹਵਾ ਨੇ ਬੋਲਣਾ ਹੈ, ਨਾੜਾਂ ਦੇ ਵਿੱਚ ਹਵਾ ਭਰ ਜਾਣੀ ਹੈ, ਜਿਵੇਂ ਬੈਠ ਕੇ ਜੋਬ ਕਰਦੇ ਨੇ ਟਰੱਕਾਂ ਦੀ ਜੋਬ ਜ਼ਿਆਦਾ ਆਪਣੇ ਖਾਸ ਕਰ ਪੰਜਾਬੀ ਵੀਰ ਕਰਦੇ ਨੇ, ਤੇ ਉਹਨਾਂ ਨੂੰ ਇਹ ਬਹੁਤ ਜ਼ਿਆਦਾ ਫਾਇਦਾ ਕਰਦਾ ਕਿਉਂਕਿ ਸਾਰਾ ਦਿਨ ਜਿਹੜੀ ਬੈਠ ਕੇ ਆ ਨਾ ਫਿਰ ਉਹ ਹਵਾ ਜਿਹੜੀ ਇਹ ਬੋਡੀ ਦੇ ਵਿੱਚੋਂ ਰਿਲੀਜ਼ ਨਹੀਂ ਹੁੰਦੀ, ਤਾਂ ਜਦੋਂ ਸਹੀ ਤਰੀਕੇ ਨਾਲ ਹਵਾ ਤੁਹਾਡੇ ਅੰਦਰ ਹੋ ਜਾਏਗੀ ਤੁਹਾਡੇ ਅੰਦਰ ਮੋਟਾਪਾ ਜਾਂ ਦਿਮਾਗ ਦੇ ਉੱਤੇ ਜਿਹੜੀ ਅਨਟੈਨਸ਼ਨ ਹੈ ਭਾਰ ਪੈਣਾ ਹੈ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਨਹੀਂ ਹੁੰਦੀਆਂ ਸਿਰਫ ਇਕੱਲੇ ਨਿੱਘੇ ਪਾਣੀ ਪੀਣ ਨਾਲ। ਦੂਸਰਾ ਵੀ ਜੇ ਤੁਹਾਡੀ ਸ਼ੂਗਰ ਜਿਹਨੂੰ ਡਾਕਟਰ ਆਪਾਂ ਕਹਿ ਦਿੰਦੇ ਹਾਂ ਵੀ ਤੇਰੀ ਬਈ ਇਹ ਬਾਰਡਰ ਲਾਈਨ ਤੇ ਚਲੀ ਗਈ, ਹੁਣ ਥੋੜੇ ਕੁ ਚਿਰ ਚ ਇਹ ਬਾਰਡਰ ਤੋਂ ਵਧੇਗੀ, ਤੂੰ ਆਪਦਾ ਪਰਹੇਜ ਕਰ। ਜੇ ਨਿੱਘਾ ਪਾਣੀ ਥੋੜਾ ਜਿਹਾ ਆਪਾਂ ਵੱਧ ਵਧਾ ਦੇਵਾਂਗੇ, ਇੱਕ ਤਰ੍ਹਾਂ ਦਾ ਢਿੱਡ ਮਾਰਾ ਜਾ ਤਾਂ, ਕਿਉਂਕਿ ਨਿੱਘਾ ਪਾਣੀ ਪੀਣਾ ਔਖਾ ਹੁੰਦਾ ਹੈ,
ਪਰ ਜਦੋਂ ਪੇਟ ਸਾਫ਼ ਹੋ ਜਾਏਗਾ ਜਦ ਤੁਹਾਡੀਆਂ ਵੇਖ ਲਿਆ ਜੇ ਜਿਹੜੀਆਂ ਲੱਤਾਂ ਜਾਂ ਪਿੰਜੜੀਆਂ ਟੁਰਿਆ ਆਪਣੀਆਂ ਭੁੱਲਦੀਆਂ ਨੇ, ਆਪਾਂ ਕਹਿੰਦੇ ਮੇਰੀਆਂ ਲੱਤਾਂ ਪੀੜ ਹੁੰਦੀਆਂ ਨੇ, ਮੇਰੇ ਪੈਰ ਪੀੜ ਹੁੰਦੇ ਨੇ, ਮੇਰੇ ਪੈਰਾਂ ਦੇ ਵਿੱਚ ਜਲਨ ਜ਼ਿਆਦਾ ਹੋਣ ਲੱਗ ਪਈ ਏ, ਤੁਹਾਡੀ ਇਹ ਚੀਜ਼ ਵੀ ਜਿਹੜੀ ਏ ਨੈਚੁਰਲ ਤਰੀਕੇ ਨਾਲ ਉਹ ਹਟਣੀ ਸ਼ੁਰੂ ਹੋ ਜਾਏਗੀ। ਕੱਲਾ ਹੀ ਪਾਣੀ ਦੇ ਵਿੱਚ ਹੀ ਬੜੀਆਂ ਬਰਕਤਾਂ ਨੇ ਜੇ ਤੁਸੀਂ ਇਹਨੂੰ ਯੂਜ਼ ਕਰੋ। ਜੀ ਜੀ, ਤੇ ਜਿਹੜਾ ਚੂਰਨ ਦੀ ਗੱਲ ਕਰੀ ਸੀਗੀ ਜੀ, ਉਹ ਉਹਦੇ ਬੈਨੀਫਿਟਸ ਹੈ ਦੁਬਾਰਾ ਫੇਰ ਦੱਸਿਓ, ਸਾਡੇ ਕੁਛ ਨਵੇਂ ਸਰੋਤੇ ਨੇ ਉਹ ਜਾਣਨਾ ਚਾਹੁੰਦੇ ਆ। ਜੀ ਦੇਖੋ ਸੁਖਨਾਇਬ ਜੀ, ਜਿਹੜਾ ਉਹ ਕਾਲੀ ਮਿਰਚ, ਸੁੰਡ, ਜਵੈਣ, ਜੀਰਾ, ਹਿੰਗ, ਦਾਲਚੀਨੀ, ਵੱਡੀ ਇਲਾਚੀ, ਲੌਂਗ, ਜੈਫਲ ਤੇ ਉਹਦੇ ਵਿੱਚ ਥੋੜਾ ਜਿਹਾ 20-20 ਗ੍ਰਾਮ 10 ਗ੍ਰਾਮ ਕਾਲਾ ਲੂਣ, ਸਭ ਤੋਂ ਪਹਿਲਾਂ ਤੇ ਆ ਜੀ ਵੀ ਜਿਹੜਾ ਪੇਟ ਦੇ ਵਿੱਚ ਹਵਾ ਭਰਨੀ ਬਾਰ ਬਾਰ ਜਾਂ ਹਵਾ ਨੇ ਪ੍ਰੋਪਰ ਰਿਲੀਜ਼ ਨਾ ਹੋਣਾ, ਉਹਦੇ ਨਾਲ ਨਾੜਾਂ ਨੇ ਬੋਲਣਾ, ਢੇਡਾ ਭਰਨਾ, ਭੁੱਖ ਸਹੀ ਤਰੀਕੇ ਨਾਲ ਨਾ ਲੱਗਣੀ, ਫਿਰ ਵੇਖੋ ਨਾ ਹਵਾ ਰੁਕ ਜਾਵੇ ਨਾ ਤੇ ਦਿਮਾਗੀ ਇੰਟੈਂਸ਼ਨ ਵੀ ਹੋਣ ਲੱਗ ਪੈਂਦੀ। ਕਿਉਂਕਿ ਇੱਕ ਮਿਸਾਲ ਦੇ ਤੌਰ ਤੇ ਆ, ਪਹਿਲੋਂ ਅੱਜ ਤਾਂ ਚਲੋ ਬਿਜਲੀਆਂ ਵਾਲੇ ਜਾਂ ਹੋਰ ਇੰਜਨ ਚੱਲ ਪਏ ਨੇ, ਤਾਂ ਪਹਿਲੋਂ ਵੇਖੋ ਸੁਖਨਾਇਬ ਜੀ ਰੰਬੇ ਜੇ ਦੇ ਨਾਲ ਕੋਲੇ ਸੁੱਟੀ ਜਾਂਦੇ ਸੀ ਤੇ ਕਰੋ ਕੋਲਿਆਂ ਨਾਲ ਪ੍ਰੈਸ ਪੜਨਾ ਤੇ ਉਹਨਾਂ ਨੱਪਣਾ ਤੇ ਉਹ ਕਿੰਨੀ ਗੱਡੀ ਨੂੰ ਜਿਹੜੀ ਉਹ ਹਵਾ ਦਾ ਦਬਾ ਕੇ ਚਲੀਂਦਾ ਸੀ। ਸੋ ਬ੍ਰੇਨ ਦੇ ਵਿੱਚ ਹਵਾ ਨਾ ਬਣੇਗੀ ਨਾ ਤੇ ਤੁਹਾਡੇ ਜਿਹੜੇ ਬੀਬੀਆਂ ਨੂੰ ਬੱਚਿਆਂ ਨੂੰ ਜ਼ਿਆਦਾ ਇੰਟੈਂਸ਼ਨ ਹੁੰਦੀ ਏ, ਤੁਸੀਂ ਉਹਦੇ ਤੋਂ ਖਾਣ ਤੋਂ ਇੰਟੈਂਸ਼ਨ ਤੋਂ ਵੀ ਫ੍ਰੀ ਹੁੰਦੇ ਹੋ। ਦੂਸਰਾ ਉਹਦੇ ਵਿੱਚ ਜਿਵੇਂ ਥਾਇਰਾਇਡ ਆ, ਸਰਵਾਈਕਲ ਏ, ਤੁਹਾਡਾ ਯੂਰਿਕ ਐਸਿਡ ਏ, ESR ਏ, ਤੁਹਾਡਾ ਆਰ ਏ ਫੈਕਟਰ ਏ, ਉਹਨਾਂ ਸਾਰਿਆਂ ਰੋਗਾਂ ਤੋਂ ਤੁਹਾਨੂੰ ਇੱਕ ਪਹਿਲਾਂ ਹੀ ਸੇਫਟੀ ਕਵਚ ਆ ਜੇ ਤੁਸੀਂ ਲੈਣ ਲੱਗ ਪੈਂਦੇ ਹੋ ਤੇ ਇਹਨਾਂ ਰੋਗਾਂ ਤੋਂ ਤੁਸੀਂ ਸੇਫ ਹੋ ਸਕਦੇ ਹੋ। ਪਰ ਇਹਦੇ ਨਾਲ ਨਾਲ ਇੰਨਾ ਜ਼ਰੂਰ ਆ ਕਿ ਤੁਸੀਂ ਪਰਹੇਜ਼ ਨੂੰ ਵੀ ਨਾਲ ਅਪਣਾਓ। ਜੇ ਫਰਜ਼ ਕਰੋ ਕਿਸੇ ਨੂੰ ਕਹਿ ਤਾ ਡਾਕਟਰ ਵੀ ਤੇਰਾ ਪਿੰਡਾ ਸੁੱਜਦਾ ਹੈ, ਤੇਰੇ ਸਵੈਲਿੰਗ ਆਉਣ ਲੱਗ ਪਈ, ਤੇਰਾ ਮੂੰਹ ਸੁੱਜ ਜਾਂਦਾ, ਪੈਰ ਸੁੱਜ ਜਾਂਦੇ ਨੇ, ਤਾਂ ਸਮਝ ਲਓ ਮੰਨ ਕੇ ਚੱਲੋ ਕਿ ਯੂਰਿਕ ਐਸਿਡ ਜਾਂ ESR ਜਾਂ ਆਰ ਇਫੈਕਟ ਚ ਕੋਈ ਫਰਕ ਆ। ਉਹਦੇ ਲਈ ਚੌਲ ਏ, ਮਾਂਹ ਛੋਲਿਆਂ ਦੀ ਦਾਲ ਆ, ਇਹ ਲੱਸੀ ਏ, ਦਹੀਂ ਏ, ਜਾਂ ਭਿੰਡੀ ਏ, ਅਰਬੀ ਏ, ਇਹ ਜੀਆਂ ਚਿਕਨਾਈ ਵਾਲੀਆਂ ਚੀਜ਼ਾਂ ਜਾਂ ਤਲੀ ਪਕੌੜੇ ਉਹ ਛੱਡ ਜਾਓ, ਕੁਛ ਕੁ ਚਿਰ ਲਈ ਛੱਡ ਜਾਓ ਜਿੰਨਾ ਚਿਰ ਤੁਸੀਂ ਆਪਦੇ ਆਪ ਨੂੰ ਇਹ ਬੈਟਰ ਫੀਲ ਨਹੀਂ ਦਿੰਦੇ। ਪਰ ਇਹਨਾਂ ਜ਼ਰੂਰ ਜਦੋਂ ਲਓਗੇ ਤੁਹਾਡਾ ਸਰੀਰ ਸਭ ਤੋਂ ਪਹਿਲਾਂ ਇਹ ਹਲਕਾ ਤੇ ਐਨ ਸਲਿਮ ਹੁੰਦਾ ਜਾਏਗਾ, ਤੁਹਾਡੇ ਅੰਦਰ ਜਿਹੜਾ ਮੋਟਾਪਾ ਏ ਜਾਂ ਕਈਆਂ ਬੀਬੀਆਂ ਨੂੰ ਬੇਬੀ ਫੈਟ ਵੀ ਬਣ ਜਾਂਦੀ ਏ ਉਦੋਂ ਮੌਕੇ ਤੇ ਬਾਅਦ ਪਰੇਜੀ ਤੋਂ, ਤੇ ਤੁਹਾਡੀ ਉਹ ਵੀ ਠੀਕ ਹੋਣ ਲੱਗ ਜਾਂਦੀ ਜੀ। ਤਾਂ ਸਮਝੋ ਕਿ ਮੈਂ ਬਚਣ ਵਾਲੇ ਪਾਸੇ ਜਾ ਰਿਹਾ। ਹਾਂ ਇੰਨੀ ਜ਼ਰੂਰੀ ਅੱਗੇ ਨੂੰ ਫਿਰ ਬੇਨਤੀ ਹੈ ਵੀ ਉਹਨੂੰ ਆਪਦੀ ਬੋਡੀ ਨੂੰ ਆਪਦੇ ਇਮਿਊਨ ਸਿਸਟਮ ਨੂੰ ਵੇਖ ਕੇ ਖਾਓ। ਜ਼ਰੂਰ ਨਹੀਂ ਕਿ ਜੇ ਆਪਾਂ ਮੱਕੀ ਦੇ ਦਾਣੇ ਜੀ ਨਾਖਿਆ ਤੇ ਆਪਾਂ ਓਨਾ ਹੀ ਖਾਣਾ, ਜੇ ਫਰਜ਼ ਕਰੋ ਆਪਾਂ ਸਰੀਰਕ ਤੌਰ ਤੇ ਕਮਜ਼ੋਰ ਹਾਂ ਤੇ ਘੱਟ ਖਾ ਲਓ। ਜਿਵੇਂ ਕਨੀਨ ਦੀਆਂ ਗੋਲੀਆਂ ਨੇ, ਡਾਕਟਰ ਸਾਹਿਬ ਕਹਿੰਦੇ ਵੀ ਦੋ ਸਵੇਰੇ ਖਾਈ, ਦੋ ਦੁਪਹਿਰੇ ਖਾਈ, ਦੋ ਸ਼ਾਮ ਨੂੰ ਖਾਈ, ਤੇ ਉਹ ਛੇ ਕਿਹੜਾ ਵੀ ਆਖ ਸਕਦੇ ਨੇ ਤੈਨੂੰ ਦੁਬਾਰਾ ਦੁਬਾਰਾ ਫਿਕਰ ਨਾ ਆਵੇ। ਸਿਰਫ ਉਹਦਾ ਕਾਰਨ ਹੀ ਇਹ ਹੈ ਕਿ ਉਹਨੇ ਚਿਰ ਚ ਜਿਹੜੀ 4 ਜਾਂ 5 ਘੰਟਿਆਂ ਦੀ ਵਿਥੀ ਦੇ ਨਾਲ ਅਗਲੀ ਖਾਧੀ ਦਵਾਈ ਹੈ ਤੁਹਾਨੂੰ ਉਹ ਪਾਜੇਗੀ, ਦੁਬਾਰਾ ਡੋਜ਼ ਲਓਗੇ ਤੁਹਾਨੂੰ ਤਕਲੀਫ਼ ਨਹੀਂ ਹੋਏਗੀ। ਸੋ ਇਸ ਤਰ੍ਹਾਂ ਵੀ ਅਗਰ ਜੇ ਤੁਸੀਂ ਇਹ ਵੀ ਇੰਨੀ ਡੋਜ਼ ਲੈਂਦੇ ਹੋ, ਜੇ ਤੁਹਾਨੂੰ ਮਾੜੀ ਮੋਟੀ ਕੋਈ ਗਰਮੀ ਸਰਦੀ ਨਾਲ, ਹੋਰ ਤਾਂ ਕੁਛ ਨਹੀਂ ਗਾ, ਸਰੀਰ ਕਾਲਾ ਪੈ ਸਕਦਾ, ਥੋੜਾ ਜਿਹਾ ਭੁੱਖ ਦੇ ਸਿਸਟਮ ਤੇ ਫਰਕ ਪੈਂਦਾ, ਪਰ ਵੱਡਾ ਹੈ ਵੀ ਜਦੋਂ ਇਹ ਤੁਹਾਡੀ ਬੋਡੀ ਤੋਂ ਜ਼ਿਆਦਾ ਹੋਏਗੀ ਤੁਹਾਡਾ ਜਿਹੜਾ ਬਾਥਰੂਮ ਹੈ ਉਹ ਤੁਹਾਨੂੰ ਪੀੜਾ ਆਏਗਾ। ਜੇ ਤੁਹਾਨੂੰ ਬਾਥਰੂਮ ਪੀੜਾ ਆਉਂਦਾ ਇਹਨਾਂ ਜ਼ਰੂਰ ਖਿਆਲ ਰੱਖੋ ਕਿ ਦਵਾਈ ਉਹ ਚੂਰਨ ਨੂੰ ਥੋੜਾ ਜਿਹਾ ਘਟਾ ਦਿਓ। ਹੈਦਾ ਚੂਰਨ ਹੀ ਘਰ ਦਾ ਹੀ ਮਿਰਚ ਮਸਾਲਾ ਹੈ, ਸਾਰਾ ਇਕੱਠਾ ਕਰਕੇ ਆਪਾਂ ਇੱਕ ਮੈਡੀਸਨ ਬਣਾ ਲਈ, ਉਹਨੂੰ ਥੋੜਾ ਜਿਹਾ ਘਟਾ ਦਿਓ, ਪਾਣੀ ਗਲਾਸ ਦੋ ਗਲਾਸ ਵੱਧ ਪੀ ਲਓ, ਉਹਨੇ ਦਿਨ ਪੀਓ ਜਿੰਨਾ ਚਿਰ ਤੁਹਾਡਾ ਯੂਰਨ ਜਿਹੜਾ ਹੈ ਉਹ ਤੁਹਾਡਾ ਪੀਲਾ ਆਉਣੋਂ ਨਹੀਂ ਹਟਦਾ। ਜੇ ਪੀਲਾ ਆਏਗਾ ਤਾਂ ਫਿਰ ਸਮਝ ਲਓ ਹੋਰ ਥੋੜਾ ਜਿਹਾ ਘਟਾ ਦਿਓ, ਘਟਾਉਣ ਨਾਲ ਤੁਹਾਨੂੰ ਕੋਈ ਫਰਕ ਨਹੀਂ ਗਾ ਪੈਣਾ, ਕਿਉਂਕਿ ਤੁਹਾਡਾ ਇਮਿਊਨ ਸਿਸਟਮ ਹੀ ਉਹਨਾਂ ਦਾ ਕੰਮ ਕਰਦਾ ਹੈ ਜਿੰਨਾ ਕੁ ਤੁਹਾਨੂੰ ਪਚ ਰਿਹਾ। ਜਦੋਂ ਓਵਰ ਹੋਏਗਾ ਬਸ ਸਭ ਤੋਂ ਵੱਡਾ ਪਹਿਲਾ ਚਾਂਸ ਉਹਦਾ ਤੇ ਪ੍ਰਤੱਖ ਪ੍ਰਮਾਣ ਆਏਗਾ ਕਿ ਤੁਹਾਡਾ ਯੂਰਨ ਜਿਹੜਾ ਉਹ ਪੀਲਾ ਹੋ ਜਾਏ। ਜੀ ਜੀ, ਸੋ ਬਹੁਤ ਮਿਹਰਬਾਨੀ ਪਰਸ਼ੋਤਮ ਸਿੰਘ ਜੀ, ਬਹੁਤ ਤੁਹਾਡਾ ਧੰਨਵਾਦ। ਅਗਲੇ ਹਫ਼ਤੇ ਅਸੀਂ ਫੇਰ ਮਿਲਦੇ ਹਾਂ ਜੀ, ਅੱਜ ਦਾ ਸਮਾਂ ਸਮਾਪਤ ਹੈ। ਜੀ ਜੀ, ਸੁਖਨਾਇਬ ਜੀ, ਆਪ ਜੀ ਨੂੰ ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੀ ਗੁਰਫਤਿਹ ਪ੍ਰਵਾਨ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਸੋ ਸਰਦਾਰ ਪਰਸ਼ੋਤਮ ਸਿੰਘ ਜੀ ਉਹਨਾਂ ਦੇ ਨਾਲ ਦੋਸਤੋ ਗੱਲਬਾਤ ਸੁਣ ਰਹੇ ਸੀ, ਤੇ ਬਾਕੀ ਜਿਹੜੀਆਂ ਗੱਲਾਂ ਹੈ ਉਹ ਸਾਡੀ ਅਗਲੀ ਟੀਮ ਲੈ ਕੇ ਹਾਜ਼ਰ ਹੋਊਗੀ। ਆਪਾਂ ਇੱਥੇ ਹੁਣ ਗੱਡੀ ਦੇ ਹੈਂਡ ਬ੍ਰੇਕ ਖਿੱਚਦੇ ਹਾਂ। ਅੱਜ ਇੱਕ ਵਾਰ ਫੇਰ ਮੈਂ ਤੁਹਾਡੇ ਤੋਂ ਮਾਫ਼ੀ ਮੰਗਦਾ, ਕਿਉਂਕਿ ਲਾਈਟ ਦੀ ਪ੍ਰੋਬਲਮ ਕਾਰਨ ਜਿਹੜੀ ਡਿਸਟਰਬੈਂਸ ਹੈ ਸਾਡੀ ਆਵਾਜ਼ ਦੇ ਵਿੱਚ ਬਣੀ ਸੀ, ਜਿਹਦੇ ਕਰਕੇ ਥੋੜ੍ਹਾ ਜਿਹਾ ਵੋਲਿਊਮ ਟਰੈਕ ਆਪਾਂ ਨੂੰ ਲੋਅ ਰੱਖਣਾ ਪਿਆ। ਕੱਲ੍ਹ ਨੂੰ ਕੋਈ ਅੜਿੱਕਾ ਨਹੀਂ ਹੋਊਗਾ। ਸੋ ਸੁਣਦੇ ਰਹੋ ਚੰਨ ਪਰਦੇਸੀ, ਆਪਾਂ ਹਾਜ਼ਰ ਹੋਵਾਂਗੇ
ਤੇ ਨਾਲੇ ਦੱਸਦੀ ਹੈ ਤੁਹਾਨੂੰ ਜਾਂਦੇ ਜਾਂਦੇ ਕਿ ਰੇਡੀਓ ਚੰਨ ਪਰਦੇਸੀ ਦੀ ਛੇਵੀਂ ਵਰ੍ਹੇਗੰਢ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ 24 ਮਾਰਚ ਨੂੰ ਭਾਸ਼ਾ ਵਿਭਾਗ ਪਟਿਆਲਾ ਦੇ ਵਿੱਚ। ਤੁਸੀਂ ਸਾਰੇ ਜਿਹੜੇ ਜਿੱਥੇ ਵੀ ਹੋ ਜੇ ਉੱਥੇ ਪਹੁੰਚ ਸਕਦੇ ਹੋ ਤਾਂ ਮੋਸਟ ਵੈਲਕਮ। ਪੰਜਾਬ ਵਾਲੇ ਤੁਹਾਡੇ ਸੱਜਣ ਮਿੱਤਰ ਆ ਸਕਦੇ ਪੰਜਾਬ ਦੇ ਵਿੱਚ ਆਉਣ ਦੀ ਤੁਸੀਂ ਵਿਉਂਤਬੰਦੀ ਹੈ ਜਿਹੜੀ ਜੇ ਉਹਨਾਂ ਦਿਨਾਂ 'ਚ ਕਰ ਲਓ ਤਾਂ ਹੋਰ ਵੀ ਵਧੀਆ। ਤਾਂ ਹੀ ਅਸੀਂ ਪਹਿਲਾਂ ਐਲਾਨ ਕਰਨ ਲੱਗੇ ਹਾਂ ਕਿਉਂਕਿ ਇਹ ਕੋਈ ਕਮਰਸ਼ੀਅਲ ਸ਼ੋਅ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਆਪਣੀ ਟੀਮ ਤੁਸੀਂ ਅਸੀਂ ਸਾਰੇ ਰਲ ਕੇ ਇਸ ਦਿਹਾੜੇ ਨੂੰ ਸੈਲੀਬ੍ਰੇਟ ਕਰੀਏ ਅਤੇ ਇਸ ਮੌਕੇ ਇੱਕ ਸਨਮਾਨ ਸਮਾਰੋਹ ਅਤੇ ਨਾਲ ਨਾਲ ਸੈਮੀਨਾਰ ਹੋਊਗਾ 24 ਮਾਰਚ ਨੂੰ ਦਿਨ ਵੇਲੇ।